पंजाब अंदर कणक का सीजन चल रहा है और दाना मंडियों में कणक लैके किसान पुज रहे हैं जिथे सरकार वालों कणक की खरीद की जा रही है और आढ़तियों वालों सरकारी एजेंसियों ने मिल के कणक की तुलाई की जा रही है। अज इस तुलाई में हो रहे वाधे घाटे तो परेशान किसान खुद दाना मंडी में कंप्यूटर कंडे लैके पुज गए। जो उन्होंने कंप्यूटर कंडे से कणक तोली और दूजे कंडे से कणक तोली का फर्क वेख के हके बके रह गए। इस मौके किसानों ने मार्केट कमेटी सैकटरी ने उत्थे मौजूद लोगों ने की कुछ किया सब कुछ जानने लिए साडे पत्रकार कृष्ण टिवाणा ते रिंकू कुमार की रिपोर्ट। ਹੋਰ ਵਾ ਜਾਣਾ ਚਾਲੇ ਕੀਤੇ ਆ ਇਹ ਜਿਹੜਾ ਕੱਟਾ ਹੈ ਨਾ 80 ਗ੍ਰਾਮ ਕੱਟ ਗਿਆ ਵਧ ਗਿਆ ਇਹ ਜਿਹੜਾ ਕੱਟਾ ਹੈਗਾ ਕਿਲੋ ਵਾ ਫਰਸ਼ੀ ਕੰਡੇ ਦੇ ਲੋ ਇੱਕ ਤੋਲ ਕੇ ਦੇਖ ਸਕਦੇ ਜੇ ਕਿਲੋ ਵੱਧ ਆਊਗਾ ਫਰਸ਼ੀ ਕੰਡੇ ਤੇ ਵੀ ਇੱਕ ਨਿਊਜ਼ ਦੇ ਆ ਰਿਹਾ ਕੋਈ ਤਾਂ ਨਾ ਹੁੰਦਾ 50 ਗ੍ਰਾਮ ਫਰਕਾਂ ਦਾ ਜਾ ਨਿਊਜ਼ ਦੇ ਰਿਹਾ ਨਾ ਕਹਿ ਰਿਹਾ ਵੀ ਨਹੀਂ ਉਹ ਫਰਸ਼ੀ ਤੇ ਇਹ ਅਫਸਰ ਵੀ ਤੇ ਵੀ ਚੈੱਕ ਕਰੋ ਇਹ ਅਫਸਰ ਵੀ ਡਸਨਸ ਕਰਨੀ ਚਾਹੀਦੀ ਦੇਖੋ ਜਿਹੜੇ ਆ ਨਹੀਂ ਕੰਮ ਕਰਦੇ ਮੰਡੀਆਂ ਦੇ ਅਫਸਰ ਵੀ ਡਸਨਸ ਕਰਨੀ ਚਾਹੀਦੀ ਫੈਕਟਰੀ ਨੂੰ ਬੁਲਾਓ ਇੰਨਾ ਯਾਰ ਇੰਨੀ ਜ਼ਿਮੀਦਾਰ ਨਾਲ ਲੁੱਟ ਯਾਰ ਕਮਾਲ ਹੋ ਪਈ ਆ 50 ਕਿਲੋ 52 ਕਿਲੋ ਉਸ ਕੰਡੇ ਦੇ ਕਿਲੋ ਕਿਲੋ ਵੱਧ ਗਿਆ 4 ਸਾਲ ਮੈਨੂੰ ਹੋ ਗਏ ਦੇਖਦੇ ਨੂੰ ਅਗਲੀਆਂ ਵੀ ਸਰਕਾਰਾਂ ਰਹੀਆਂ ਤੇ ਇਹ ਵੀ ਸਰਕਾਰ ਦੇ ਵਿੱਚ ਅੱਜ 9 ਰੁਪਏ ਡਾਲਾ ਇਹ ਡਾਲਾ ਕੀ ਹੁੰਦਾ ਹੈ ਸਾਨੂੰ ਇਹ ਤਾਂ ਦੱਸਿਆ ਜਾਵੇ ਨਾ ਵੀ ਡਾਲਾ ਹੁੰਦਾ ਕੀ ਹੈ ਹਾਂਜੀ ਹਾਂਜੀ ਡਾਲਾ ਜਿਹੜਾ ਹੈ ਇਹ ਡਾਲਾ ਆੜਤੀ ਮਜਬੂਰ ਹੋ ਕੇ ਭਰਦੇ ਨੇ ਜਦੋਂ ਉਹਨਾਂ ਦਾ ਮਾਲ ਲਿਫਟਿੰਗ ਨਹੀਂ ਹੁੰਦਾ ਜਿਹੜਾ ਬੰਦਾ ਡਾਲਾ ਦੇ ਦਿੰਦਾ ਉਹਦਾ ਲਿਫਟਿੰਗ ਹੋ ਜਾਂਦਾ ਜਿਹੜਾ ਡਾਲਾ ਨਹੀਂ ਦਿੰਦਾ ਉਹਦਾ ਮਾਲ ਉੱਥੇ ਦਾ ਉੱਥੇ ਪਿਆ ਰਹਿੰਦਾ ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਇਹੋ ਜੀ ਗੁੰਡਾ ਜਿਹੜੀ ਕਰਦੀ ਹੈ ਨਾ ਇਹ ਗੁੰਡੇ ਟੈਕਸ ਬੰਦ ਕਰਾਓ ईमानदार सरकार जो थोड़ी चुनी है ना जनता ने तो ईमानदारी चलनी चाहिए ये गुंडे टैक्स बंद होने चाहिए ने और बिल्कुल किसान ये कला ये आड़तियों से नहीं पैंता ये जो हिसाब होता ना उनके बाद जाके जिमीदार से पैंता है जिमीदार भी इन हिस्सा देना पैंता है क्योंकि जिमीदार मजबूर है आड़ती भी मजबूर है क्योंकि आड़तियों की अज सुनाई नहीं जिंदा माल पिया वो बेचारा वेंदा है तो जिंदा चक्या जाता है वह खुश होंगे उत्थे फिर वह भी मजबूर होकर आता भी मेरे को भी ले लो तो मेरा भी माल लाओ सिरे इस करके गुंडा टैक्स बंद होना चाहिए बिल्कुल असं बर्दाश्त नहीं करांगे 100 ग्राम का फर्क आ रहा कई बोरिया 55 किलो 100 ग्राम हो रही ने कोई बोरिया 50 किलो 900 ग्राम हो रही क्योंकि इन्नी इन्नी लुट हो रही साड़ी असी डीसी साहब न भी मंग करनी चाहते हैं असी पंजाब सरकार तो भी मंग करनी चाहते हैं कि साढ़े ते रहम किया जाए असी तो अगे मारे पे जिमीदार के पल्ले कुछ नहीं है अज कोई चाहे भी बड़ा करे कि शहनशाह है ठीक है शौक शहनशाह वाले पर इस प्रशासन की मिली भुगत है प्रशासन ड्यूटियां लगिया ने सैकटरी साहब ड्यूटियां लगिया ने मुलाजम तनखा लेंगे ने साडे को तनखावा लेंगे ना ये क्यों नहीं कम करते क्यों नहीं चेक करते इन्होंने सारी सारी रात इतने कोई यहोजा बंदा नहीं है इतने मैंने बंडी सारी देखा दौ जे बंदे तोल कर रहे हैं एक कोले भी लसंस हो गए आठ तोले का लसंस ही नहीं है इन्होंने को जो बिहार तो आए ने बंदे वो माल तोल रहे वो माल ये तलाई जाते हैं हम 900 ग्राम एक एक किलो बाद अभी किमें देवे डिमांड साड़ी है भी अभी अगे तो साढ़े हर मंडी के कंप्यूटर कंडे दिते जा जिंदे साड़ा सही माल तुले ना सानू फर्क पवे ना खरीदार को फर्क पवे लुट की किसान की लुट तो किसान की ताे सामने हो रही है जी इन्हों का जो जिन्हें भी वो तोलिया माल उन्होंने लसंस कैंसल किए जा और उन्होंने बनती कार्रवाई की जाए अभी एडी सब गुरदेव सिंह पन्नू जनरल सैकटरी पंजाब इंटीग्रेशन स्टूडियो टैक्स चल रहा है ये काफ़ी चिर तो चल रहा सरकार कहती कि असी सिस्टम बदल दिता एक पैसे का सिस्टम ही बदला गया जेकर खोते दी तो शेर की खल पा दी जाए कि वह शेर नहीं बन जाता खोते का खोता रहता है बंदे उही ने टैक्स चलाने वाले वह गुंडा टैक्स कर रहे हैं वो एक जरा किसान से बहुत भारी पै रहा है किसान तो किसान के पल्ले लिया जाता है जो भी सरकार के मुलाजम ने जो भी सिस्टम चलता किसान तो चलता है टैक्स किसान से पैंता एक सानू कणक की मार पैगी पिछे सानू यार एक की मार पैगी किसान अगे लगना पा अज किलो किलो जी बोरी वध तोली जा रही है ये इन्हों डाला तो इन्हें लेना किन्ना रुपये डाला पै रहा है ये 9 रुपये पर बोरी पै रहा जी हाँ जेकर ये गुंडागर्दी नहीं डाई जूगी असं इस सख्त एक्शन लाँगे असं चौंक जाके जाम लावे डीसी आऊगा उस तो बाद गुंडागर्दी रुकाऊगा की नाम की है मैं भारतीय किसान कादियां ब्लाक प्रधान पहलवान शिंगार सिंह धन्यवाद अज दाना मंडी आए थे जी
ਅਸੀਂ ਮਾਰਕੀਟ ਕਮੇਟੀ ਗਏ ਸੈਕਟਰੀ ਸਾਹਿਬ ਨੂੰ ਕਿਹਾ ਵੀ ਅਸੀਂ ਨਾ ਤੋਲ ਚੈੱਕ ਕਰਨਾ ਚਾਹੁੰਦੇ ਆੜਤੀਆਂ ਦਾ ਮਾਲ ਵੱਧ ਤੁਰ ਰਿਹਾ ਸੈਕਟਰੀ ਸਾਹਿਬ ਨੇ ਸਾਨੂੰ ਜਵਾਬ ਦਿੱਤਾ ਮੇਰੇ ਕੋਲ ਟਾਈਮ ਨਹੀਂ ਹੈ ਉੱਥੋਂ ਅਸੀਂ ਫਿਰ ਉਹਨਾਂ ਨੇ ਦੋ ਬੰਦੇ ਭੇਜੇ ਇੱਕ ਡੀ ਸੀ ਸਾਹਿਬ ਨੂੰ ਦਲੌਰ ਚੰਦ ਹੈ ਉਹਨਾਂ ਦੇ ਮੈਣੀ ਸਾਹਿਬ ਉਹਨੂੰ ਭੇਜਿਆ ਜਦੋਂ ਅਸੀਂ ਆ ਕੇ ਗੱਟੇ ਚੈੱਕ ਕੀਤੇ ਤਾਂ 900 ਗ੍ਰਾਮ ਗੱਟਾ ਵੱਧ ਆ ਰਿਹਾ ਜਿਵੇਂ ਤੁਸੀਂ ਵਜਨ ਵੇਖਿਆ ਕੋਈ 940 ਗ੍ਰਾਮ ਆ ਰਿਹਾ ਕੋਈ 840 ਆ ਰਿਹਾ ਜਦੋਂ ਕਿ 100 ਗ੍ਰਾਮ ਦਾ ਗੱਟਾ ਵਾ 50-100 ਆਉਣਾ ਚਾਹੀਦਾ ਅਤੇ 800 ਤੋਂ ਲੈ ਕੇ 950 ਤੱਕ ਆ ਰਿਹਾ ਕਿਲੋ ਕਿਲੋ ਦੀ ਕਿਸਾਨ ਦੀ ਲੁੱਟ ਹੋ ਰਹੀ ਹੈ ਅਤੇ ਇੱਥੋਂ ਸਾਨੂੰ ਜਾਪਦਾ ਵੀ ਇਹ ਜਿਹੜਾ ਮਾਰਕੀਟ ਕਮੇਟੀ ਸੈਕਟਰੀ ਹੈ ਇਹਦੀ ਮਿਲੀ ਭੁਗਤਾ ਸਾਰੀ ਮੰਡੀ 'ਚ ਬੁਰਾ ਹਾਲ ਹੈ ਸਾਰੀ ਮੰਡੀ ਦੇ ਵਿੱਚ ਵੱਢ ਤੋਲ ਹੋ ਰਿਹਾ ਅਸੀਂ ਰੋਜ਼ ਕਹਿ ਰਹੇ ਹਾਂ ਅਤੇ ਇਹ ਬੜਾ ਬੁਰਾ ਹਾਲ ਆ ਮੰਡੀ ਦਾ ਅਸੀਂ ਫਿਰ ਮੰਗ ਕਰਦੇ ਹਾਂ ਕਿ ਇਹ ਵਿਸ਼ਾਲ ਛਾਵੜਾ ਜਿਹੜਾ ਕਿ ਆੜਤੀਆ ਯੂਨੀਅਨ ਦਾ ਮੈਂਬਰ ਵੀ ਹੈ ਹੁਣ ਸੈਕਟਰੀ ਸਾਹਿਬ ਕਹਿੰਦੇ ਆ ਵੀ ਅਸੀਂ ਲੈ ਲੈਂਦੇ ਹਾਂ ਅਸੀਂ ਕਰ ਲੈਂਦੇ ਹਾਂ ਔਸਤ ਕੱਢ ਲੈਂਦੇ ਹਾਂ ਪਰ ਅਸੀਂ ਇਹ ਮੰਗ ਕਰਦੇ ਹਾਂ ਕਿ ਤੁਰੰਤ ਐਮੀਜੈਂਟਲੀ ਇਹਦਾ ਲਾਇਸੈਂਸ ਕੈਂਸਲ ਇਹਦੀਆਂ ਦੋ ਪਰਮਾਨੈਂਟ ਦੋਵਾਂ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ ਨਹੀਂ ਤਾਂ ਅਸੀਂ ਹੁਣੇ ਜੀਟੀ ਰੋਡ ਤੇ ਜਾਮ ਲਾਵਾਂਗੇ ਜਾ ਕੇ ਅਸੀਂ ਅੱਧਾ ਘੰਟਾ ਡਿੱਕਾਂਗੇ ਜੀ ਜੇ ਕੋਈ ਕਾਰਵਾਈ ਨਹੀਂ ਹੁੰਦੀ ਹੁਣ ਐਮੀਜੈਂਟਲੀ ਕਾਰਵਾਈ ਨਹੀਂ ਹੁੰਦੀ ਅਸੀਂ ਇੱਥੋਂ ਸਿੱਧੇ ਜੀਟੀ ਰੋਡ ਤੇ ਜਾਵਾਂਗੇ ਜੀਟੀ ਰੋਡ ਜਾਪ ਕਰਾਂਗੇ ਜਿਸ ਦੀ ਜ਼ਿੰਮੇਵਾਰ ਮਾਰਕੀਟ ਕਮੇਟੀ ਸੈਕਟਰੀ ਹੋਏਗਾ ਮੇਨ ਤੁਹਾਨੂੰ ਕੀ ਮਿਲੀ ਬਦ ਕਿਹਦੀ ਲੱਗਦੀ ਮੇਨ ਇਹ ਮਿਲੀ ਭੁਗਤ ਤੇ ਮਾਰਕੀਟ ਕਮੇਟੀ ਦੀ ਮਿਲੀ ਭੁਗਤ ਆ ਅਸੀਂ ਤਾਂ ਕਹਾਂਗੇ ਜੋ ਸਾਡੇ ਨਾਲ ਸੈਕਟਰੀ ਸਾਹਿਬ ਤੁਰੇ ਨਹੀਂ ਉੱਥੋਂ ਕਹਿੰਦੇ ਮੇਰੇ ਕੋਲ ਟਾਈਮ ਨਹੀਂ ਹੈ ਫਿਰ ਅਸੀਂ ਡੀਐਮਓ ਸਾਹਿਬ ਨੂੰ ਫਾਈਲ ਦਾ ਫੋਨ ਕੀਤਾ ਡੀਐਮਓ ਸਾਹਿਬ ਨੇ ਫੋਨ ਕੀਤਾ ਤੇ ਫਿਰ ਸੈਕਟਰੀ ਸਾਹਿਬ ਆਏ ਕੀ ਨਾਮ ਤੁਹਾਡਾ ਮੇਰਾ ਨਾਮ ਗੁਰਵਿੰਦਰ ਸਿੰਘ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਧੰਨਵਾਦ ਵੱਧ ਹੋ ਰਿਹਾ ਕੀ ਚੱਕਰ ਕੀ ਹੈ ਇਹ ਜਿਹੜੇ ਆਪਣੇ ਕੰਡੇ ਆ ਪਹਿਲਾਂ ਫਰਸ਼ੀ ਕੰਡੇ ਤੇ ਤੁਲਦਾ ਨਾ ਜਿਹੜਾ ਮਾਲ ਜੇ ਆਪਾਂ ਫਰਸ਼ੀ ਕੰਡੇ ਤੇ ਤੁਲੀਏ ਉਹ ਸਹੀ ਆ ਰਿਹਾ ਇੱਕ ਇੱਕ ਦੋ ਗੱਟੇ ਤੁਲੇ ਆ ਉਹ 400 ਗ੍ਰਾਮ ਵੱਧ ਆ ਜਿੰਨਾ ਹੀ ਵੱਧ ਆ ਉਹ ਅਸੀਂ ਕਾਰਵਾਈ ਕਰਾਂਗੇ ਬਈ ਨਾਲ ਦੀ ਜੇ ਆਪਾਂ ਕੰਪਿਊਟਰ ਜੀ ਜੀ ਇੱਕ ਸਹੀ ਆਇਆ ਇੱਕ ਗਲਤ ਆਇਆ ਤੁਹਾਡੇ ਕੋਲ ਸਾਹਮਣੇ ਜੀ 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 ਤੇ ਦੂਜੇ ਜੇ ਆਪਾਂ ਕੰਪਿਊਟਰ ਕੰਡੇ ਤੇ ਤੁਲਾਂਗੇ ਫਿਰ ਇਹਨਾਂ ਦੇ ਪਲਸ ਹੁੰਦੀ ਆ 5-10 ਗ੍ਰਾਮ ਦੀ ਮਤਲਬ ਜੀ ਜੇ ਆਪਾਂ ਪਹਿਲਾਂ ਕੰਪਿਊਟਰ ਕੰਡੇ ਤੇ ਤੋਲਿਆ ਹੋਵੇ ਫਿਰ ਤੁਸੀਂ ਦੁਬਾਰਾ ਤੋਲ ਕੇ ਵੇਖੋ ਉਸ ਕੰਪਿਊਟਰ ਤੇ ਫਿਰ ਸਹੀ ਆਊਗਾ ਪਰ ਕਿਸਾਨਾਂ ਦਾ ਦੋਸ਼ ਹੈ ਕਿ ਮਾਰਕੀਟ ਕਮੇਟੀ ਦੇ ਇਨਵੋਲਵਮੈਂਟ ਜਿਹਦਾ ਕਿ 8-7-8 ਸਰਕਾਰ ਵੱਲੋਂ ਹਜੇ ਤੱਕ ਫਰਸ਼ੀ ਕੰਡੇ ਚੱਲ ਰਹੇ ਆ ਫਰਸ਼ੀ ਕੰਡੇ ਦੇ ਮੁਤਾਬਕ ਹੀ ਅਸੀਂ ਤੋਲ ਚੱਲ ਰਹੇ ਆ ਫਰਸ਼ੀ ਕੰਡੇ ਦੇ ਮੁਤਾਬਕ ਸਾਨੂੰ ਜਿਹੜਾ ਮਰਜ਼ੀ ਚੈੱਕ ਕਰਾ ਦਿਓ ਜਿੰਨਾ ਵੱਧ ਹੋਵੇ ਨਾਲ ਦੀਆਂ ਕਾਰਵਾਈ ਕਰੂੰਗਾ ਤੁਹਾਡੇ ਸਾਹਮਣੇ ਵੱਧ ਆਇਆ ਮਾਲ ਆਇਆ ਨਾ ਇੱਕ ਦੋ ਗੱਟਾ ਆਇਆ ਇੱਕ ਆਇਆ ਨਾ ਇੱਕ ਅੱਧਾ ਮਤਲਬ 400 ਗ੍ਰਾਮ ਵੱਧ ਆਇਆ ਧੋਖਾ ਹੋ ਰਿਹਾ ਕਿਸਾਨ ਨਾਲ ਹਾਂਜੀ ਹਾਂਜੀ ਜੀ ਜੀ ਕੀ ਨਾਮ ਤੁਹਾਡਾ ਮੈਂ ਕਰੂੰਗਾ ਮੈਂ ਸੈਕਟਰੀ ਬਲਜਿੰਦਰ ਸਿੰਘ ਮੈਂ ਧੰਨਵਾਦ ਸੈਕਟਰੀ ਸਾਹਿਬ ABN ਨਿਊਜ਼ ਚੈਨਲ ਦੇਖਣ ਵਾਲੇ ਸਭੀ ਦਰਸ਼ਕੋਂ ਸੇ ਹਮ ਅਪੀਲ ਕਰਤੇ ਹੈ ਕਿ ABN ਨਿਊਜ਼ ਚੈਨਲ ਪਰ ਐਸੀ ਲੇਟੈਸਟ ਖਬਰੇ ਦੇਖਣੇ ਕੇ ਲਿਏ ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰਨਾ ਨਾ ਭੁਲੇ ਜੈ ਹਿੰਦ ਜੈ ਭਾਰਤ